ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ YouTube ਚੈਨਲ ਦੇ ਉੱਪਰ। ਜਿਹੜੇ ਵੀਰ YouTube ਤੇ ਵੀਡੀਓ ਦੇਖ ਰਹੇ ਆ ਜੀ, ਚੈਨਲ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਪੇਜ ਆਪਣਾ ਜਿਹੜਾ ਫੋਲੋ ਕਰ ਲਿਓ। ਅੱਜ ਵੀਡੀਓ ਆਪਾਂ ਲੈ ਕੇ ਆਏ ਜੀ ਦਮਾਲੇ ਦੀ। ਜਿਹੜਾ ਵੀਰ ਦਮਾਲਾ ਤੁਹਾਡੇ ਸਾਹਮਣੇ ਸਜਾ ਰਿਹਾ, ਵੀਡੀਓ ਤੁਸੀਂ ਦੇਖ ਰਹੇ ਹੋ। ਸੋ ਵੀਰ ਦੀ ਬਹੁਤ ਸੋਹਣਾ ਦਮਾਲਾ ਸਜਾਇਆ ਸੀ, ਸੋਚਿਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ। ਥੱਲੇ ਵੀਰ ਨੇ ਜਿਹੜਾ ਬੇਸ ਪਹਿਲਾਂ ਬੰਨ੍ਹ ਕੇ ਰੱਖਿਆ, ਉਹਦੇ ਉੱਪਰੋਂ ਦੀ ਪਹਿਲਾਂ ਸਿਰ ਕਵਰ ਕਰਕੇ ਜਿਹੜਾ ਕਿ ਦਮਾਲਾ ਸਜਾ ਰਿਹਾ ਵੀਰ। ਸਿਰ ਕਵਰ ਕਰਕੇ ਇੱਕ ਲੜ ਜਿਹੜਾ ਕਿ ਉਹ ਉੱਪਰਲੀ ਸਾਈਡ ਤੋਂ ਥੱਲੇ ਵੱਲ ਨੂੰ ਅੱਖ ਤੋਂ ਲੈ ਕੇ ਆਉਣਾ ਗਲ 'ਤੇ ਨੂੰ, ਫਿਰ ਦੂਸਰੇ ਪਾਸਿਓਂ ਸੇਮ ਉਵੇਂ ਲੜ ਥੱਲਿਓਂ ਉੱਪਰ ਵੱਲ ਨੂੰ ਜਾਊਗਾ। ਫਰੰਟ 'ਤੇ ਇੱਕ ਵੀ ਸ਼ੇਪ ਬਣ ਜਾਣੀ ਆ। ਸੋ ਵੀਡੀਓ ਆ ਜਿਹੜੀ ਸਾਰੀ ਸਟਾਰਟਿੰਗ ਤੋਂ ਐਂਡ ਤੱਕ ਪੂਰੀ ਦੇਖਿਓ ਤਾਂ ਜੋ ਪ੍ਰੋਪਰ ਚੰਗੇ ਤਰੀਕੇ ਨਾਲ ਜਿਹੜੀ ਪੂਰੀ ਸਮਝ ਲੱਗੇ। ਅਤੇ ਵੀਰ ਨੇ ਉੱਪਰ 2 ਕੜੇ ਲਾਏ ਆ ਜਿਹੜੇ ਸ਼ਸਤਰ ਸ਼ਿੰਗਾਰ ਵਾਸਤੇ। ਫਿਰ ਅਗਲਾ ਜਿਹੜਾ ਲੜ ਲਿਆਉਣਾ, ਉਹ ਜਿਹੜੇ ਆਪਾਂ 2 ਲੜ ਆਪਾਂ ਲਾਏ ਸੀ ਨਾ, 2 ਜਿਹੜੇ ਵੀ ਸ਼ੇਪ ਬਣਦੇ ਸੀ, ਉਹਨਾਂ ਨੂੰ ਕਵਰ ਕਰਕੇ ਮੱਥੇ ਦੇ ਵੱਲ ਮੱਥਾ ਪੂਰਾ ਕਵਰ ਕਰਕੇ ਉਹ ਜਿਹੜਾ ਲਾੜਾ ਉਹ ਆਪਣਾ ਲਾ ਦੇਣਾ ਹੈਗਾ। ਅੱਗੋਂ ਲੜ ਫਿਰ ਉਹੀ ਜਿਹੜਾ ਆਪਾਂ ਪਹਿਲਾਂ ਲੜ ਲਾਇਆ ਸੀਗਾ ਵੀ ਸ਼ੇਪ ਦੇ ਉੱਪਰੋਂ ਦੀ, ਉਹੀ ਲੜ ਦੇ ਉੱਪਰੋਂ ਦੀ ਲਿਆ ਕੇ ਇਹ ਜਿਹੜਾ ਲੜ ਆਪਾਂ ਇਹ ਲਾ ਦੇਣਾ। ਅਗਲਾ ਲੜ ਫਿਰ ਜਿਹੜੇ 2 ਲੜ ਲੱਗੇ ਆ ਬਿਲਕੁਲ ਉਹਨਾਂ ਦੇ ਉੱਪਰੋਂ ਦੀ ਲੈ ਕੇ ਲਾ ਦੇਣਾ। ਬੈਕ ਸਾਈਡ ਤੋਂ ਲੜ ਉੱਪਰੋਂ ਦੀ ਲੈ ਕੇ ਆਉਣਾ, ਫਰੰਟ 'ਤੇ ਆ ਕੇ ਥੱਲੇ ਦੀ ਲਾ ਦੇਣਾ। ਜਦੋਂ ਲੜ ਆਪਾਂ ਲਾ ਲਿਆ, ਪੂਰੇ ਉਹਦੇ ਬਟੇ ਕੱਢ ਕੇ ਪੂਰਾ ਸੈੱਟ ਕਰਕੇ ਰੱਖਣਾ। ਸੋ ਹੁਣ ਉਹਦੇ ਉੱਪਰ ਚੰਦ ਤੋੜਾ ਲਾ ਕੇ ਵੀ ਸ਼ਿੰਗਾਰ ਕਰੂਗਾ।
जिन्ने वीरां ने वीडियो देखी तुहाडे सारे वीरां दा बहुत बहुत शुक्रिया वीडियो देखने लई। सो जेह्ड़े जेह्ड़े वीरां ने वीडियो देखी है जरूर तुसीं भी दमाला सजा के जरूर देखियो। ते होर किसी वीडियो लई जेह्ड़ा चैनल नूं सबसक्राइब कर लिओ ते बैल आइकन दबा दिओ ते कमेंट करके जरूर दस्सिओ वीडियो किवें दी लगी। ते होर जेह्ड़े किसी टॉपिक ते तुसीं वीडियो चाहुंदे हो तुसीं कमेंट करके दस सकदे हो टॉपिक ते जेह्ड़ी वीडियो लै आवांगे। चैनल नूं सबसक्राइब कर दिओ ते बैल आइकन दबा दिओ ते वीडियो जरूर सारे भी शेयर करियो जी। वाहिगुरू जी का खालसा वाहिगुरू जी की फतेह।